जिहड़े सवाल चुक रहे ने उह पहलां आपदे आप नूं तां सवाल कर लैण वी उह की गल कर रहे ने। जदों कांग्रेस वल्लों डॉक्टर मनमोहन सिंह जी आसाम तो राज्यसभा लड़ के आउंदे सी ते उदों सवाल चकणे सी, जदों नरेश गुजराल जी दिल्ली बैठ के जिहड़ा है पंजाब च बहुत उहनां दा जिहड़ा है घट जिहड़ा है रिहा समा, तो फिर ये पार्टियां कादे वास्ते सवाल चुक रही ने जी। सर मेरी गल सुनो, मनमोहन सिंह जी का जो स्टेचर है वो अचीव जो उन्होंने किया है वो दैट वॉज एट द प्राइम ऑफ हिज टाइम जी, जिहड़ा उन्होंने देखो इन्ना एक्सपीरियंस नाल अज शुरुआत हुई है राघव चड्ढा जी की, पता कल ये भी जाके किहड़े मुकाम ते हिंदुस्तान ते पहुँचते हैं। सो इन्ना प्री जज नहीं करना, प्रेजुडिस नहीं होना चाहिए सर। सर पंजाब के मुद्दों चुकन लिए है जी बंदे, ये भी चकनगे सर, बिल्कुल चकन, तुसी टाइम तो दो, लेट देम प्रूव देयर मेटल सर। पहला पता राज्यसभा मैंबर वो होंगे ने जिन्होंने अपने अपने खिते दे विच समाज प्रति कॉन्ट्रीब्यूट किया हो। मैं समझता भी जो परसनैलिटीज अज आई ने आम आदमी पार्टी तो बहुत वधिया ने, सानू टाइम तो दियो परफॉर्म करन दा, तुसी देखो तो सही राज्यसभा ये वो मैंबर्स नहीं जिन्हां दी अटेंडेंस जीरो होगी, ये वो मैंबर्स होंगे जिहड़े जाके पंजाब बारे गल करनगे। सर तुसी वेट एंड वॉच, जिदा अपने तो पहले ही आप सारा कुछ कहन लग गए जी। और सर बिल्कुल नहीं मिले जी, मैं तो कहना वो पहले चो ही उन्होंने दसता हो बरिफ्ट दे आर फॉर ऑफ एनी पोलीटिकल विजडम। सर ये कोई गल बनती है जी, तुसी अपना देखो शुरू तो लैके हुण तक अंबिका सोनी जी राज्यसभा मैंबर रहे पंजाब चो, केड़ी गल हुई अज तक पंजाब दी उत्थे जी, मैं तो एवें गल्ला करन वाली है कोई, आई डोंट सी एनी मैरिट। मैं उही तां कह रहा जी, सुखपाल खहरा जी देखण तां सही, पहलां अपना पिछोकड़ झाती मारन भी कांग्रेस ने जिहड़ा है कित्थों लिया कि कित्थों दी राज्यसभा भेजे ने जी। कोहली साहब विरोधी पार्टी नहीं कह रही है कि सिर्फ जिहड़े सीएम ने वह किसी प्रैशर दे विच इहो जिहे फैसले लै रहे ने, हालांकि जेकर गल की जाए तो विरोधी यह भी कह रही है कि दिल्ली तो उन्हां दी जिहड़ी सरकार चल रही है। ना उन्हां देखो मैं एक गल कहांगा जी, उन्हां तो उन्हां दी हार बर्दाश्त नहीं हो रही, वो अपने आप नूं रेलेवेंट रखना चाहते हैं, उन्हां तो हार बर्दाश्त नहीं हो रही कि अज उन्हां नाल बनी की, हजे तो उस शौक चो ही बाहर नहीं आए जी। सो गिव अस सम टाइम, तुसीं देखो बिल्कुल नहीं सर डमी सीएम, आ डमी सीएम वाली गल्लां होंदियां जो कर रहे ने, जो रेवोल्यूशनरी जिहड़े उन्होंने ऐलान किए ने कदे पहला नहीं होए, इन्हां कोल कहण नूं कुछ नहीं जी। सिर्फ भगवंत मान साहब बहुत वड्डी गल कहंदे रहे ने कि राज्यसभा दे विच इस तरह दी शख्सियत जानी चाहीदी है जिहदी बहुत वड्डी कुर्बानी होवे, बीबी खालड़ा दी गल करदे रहे ने। मेरी बेनती सुनो, हर एक बंदे ने, हर एक शख्सियत ने, हर एक जिहड़ा डेजिग्नेट राज्यसभा मैंबर ने, उन्होंने कुछ ना कुछ समाज प्रति कॉन्ट्रीब्यूट किया है। सर गिव अस सम टाइम, थोड़ा समा दो, देखो कि ये जिहड़े मैंबर्स ने इन्हां दी चोण ये खुद जस्टिफाई करनगे पंजाब वास्ते, जो ये आवाज़ उठाउणगे ये डमी कैंडीडेट्स नहीं होणगे जिहड़े एक बार राज्यसभा पहुँच के मुड़ के कदे राज्यसभा दे विच पहुँचण भी ना बैठण भी ना कोई मुद्दा ही ना उठाउण, नहीं होगा। गिव अस सम टाइम, तुसीं देखियो यही अज इन्हां दी बोलती बंद हो गई। सर जी सर ਸਾਡੀ ਪਹਿਲਾਂ ਸਰ ਸਾਡਾ ਸਾਰਾ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਐਕਸਾਈਜ਼ ਐਂਡ ਪਟਵਾਰੀ ਦਾ ਸਾਰਾ। ਸਰ ਇਹਦੇ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਵੀ ਸਾਡੀ ਦਸੰਬਰ ਦੇ ਵਿੱਚ 10 ਦਸੰਬਰ ਨੂੰ ਕੰਪਲੀਟ ਹੋ ਚੁੱਕੀ, ਸਿਰਫ ਅਪਾਇੰਟਮੈਂਟ ਲੈਟਰ ਬਚੇ। ਇੱਕ ਬੇਨਤੀ ਕਰਾਂ, ਅਸੀਂ ਨਾ ਹਜੇ ਜੰਮੇ ਆ, ਹਜੇ ਗੋਦੀ ਚ ਆ, ਸਾਨੂੰ ਥੋੜਾ ਜਿਹਾ ਸਮਾਂ ਦਿਓ, ਇਹਨਾਂ ਚੀਜ਼ਾਂ ਦੇ ਉੱਤੇ ਕੰਮ ਚੱਲ ਰਿਹਾ ਸਾਡਾ ਆਲਰੇਡੀ। ਇੱਕ ਮਿੰਟ ਗੱਲ ਸੁਣ ਲਓ ਪੂਰੀ ਸਰ, ਉਸ ਤੋਂ ਬਾਅਦ ਟ੍ਰਿਪਲ ਐਸਬੀ ਦੇ ਕੋਲ ਜਾਂਦੇ ਆ ਤਾਂ ਕਹਿੰਦੇ ਜੀ ਸਾਨੂੰ ਸਰਕਾਰ ਵੱਲੋਂ ਜਦੋਂ ਤੱਕ ਆਰਡਰ ਨਹੀਂ ਆਊਗਾ ਉਦੋਂ ਤੱਕ ਅਸੀਂ ਕੁਝ ਨਹੀਂ ਕਰ ਸਕਦੇ। ਸਰਕਾਰ ਨੂੰ ਫੰਕਸ਼ਨ ਕਰਨਾ ਸ਼ੁਰੂ ਕਰਨਾ ਚਾਹੀਦਾ, ਸਰ ਸਾਰਾ ਪ੍ਰੋਸੈਸ ਕੰਪਲੀਟ ਹੋ ਗਿਆ। ਮੈਂ ਕਿਹਾ ਵੀਰ ਜੀ ਦੇਖੋ, ਮੇਰੀ ਬੇਨਤੀ ਸੁਣੋ, ਮੈਂ ਤਾਂ ਖੁਦ ਵਿਕਟਮ ਆ, ਪਟਿਆਲੇ ਸ਼ਹਿਰ ਦੇ ਵਿੱਚ 1832 ਧਰਨੇ ਲੱਗੇ ਪਿਛੇ 5 ਸਾਲਾਂ 'ਚ 1832, ਸਾਨੂੰ ਪਤਾ ਵੀ ਕੀ ਹਾਲ ਹੁੰਦਾ ਸਰ, ਅਸੀਂ ਨਹੀਂ ਚਾਹੁੰਦੇ ਵੀ ਥੋੜਾ ਟਾਈਮ ਦਿਓ। ਮੈਂ ਕਿਹਾ ਸਵਾਲ ਨਹੀਂ ਪੈਦਾ ਹੁੰਦਾ, ਤੁਸੀਂ ਸਾਨੂੰ ਟਾਈਮ ਤਾਂ ਦਿਓ ਨਾ, ਜਿੱਥੇ ਇੰਨਾ ਚਿਰ ਰੁਕੇ ਹੋ ਉੱਥੇ ਸਾਨੂੰ 5-10 ਦਿਨ ਕੰਮ ਕਰਨ ਦਾ ਤਾਂ ਟਾਈਮ ਦਿਓ ਨਾ ਜੀ। 101% ਪ੍ਰਾਇੋਰਟੀ ਤੇ ਹੋਊਗਾ 101%। ਸਰ ਨਵੀਆਂ ਭਰਤੀਆਂ ਦੇ ਵਿੱਚ ਇਹ ਵੀ ਇਹਨਾਂ ਨੂੰ 25,000 ਦੇ ਵਿੱਚ। ਸਰ ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੀ ਕਹਿ ਰਿਹਾ, ਅਜੇ ਤਾਂ ਯਾਰ ਸੈਸ਼ਨ ਹੋਇਆ, ਹਾਂਜੀ ਅਜੇ ਗਵਰਨਰਸ ਐਡਰੈਸ ਹੈ, ਕੱਲ ਸਾਡਾ ਬਜਟ ਜਿਹੜਾ ਹੈ ਉਹ ਕਰਨਾ ਤਿਆਰ, ਸਾਨੂੰ ਇੱਕ 200% ਚੱਕਾਂਗੇ ਸਰ ਤੁਹਾਡੇ। ਇਹ ਐਪਲੀਕੇਸ਼ਨ ਮੇਰੇ ਕੋਲ ਹੋਰ ਪਟਿਆਲੇ ਪਈਆਂ ਨੇ ਜੀ, ਵਰੀ ਕਿਉਂ ਕਰਦੇ ਹੋ ਤੁਸੀਂ?
ਥੋੜਾ ਜਿਹਾ ਸਮਾਂ ਦਿਓ, ਜਿੱਥੇ ਥੋੜੀ ਪੇਸ਼ੈਂਸ ਦਿਖਾਓ ਸਰ। ਹਜੇ ਤੱਕ ਤਾਂ ਵਾਰੀ ਵਾਲੀ ਗੱਲ ਸਰ, ਅਰੇ ਘਬਰਾਓ ਨਾ ਜੀ ਸਰ, ਮੇਰੀ ਬੇਨਤੀ ਸੁਣੋ, ਨਵੀਂ ਭਰਤੀਆਂ ਹੈਜ਼ ਨਥਿੰਗ ਟੂ ਡੂ ਵਿਦ ਦਿਸ। ਇਹ ਤਾਂ ਤੁਹਾਡਾ ਆਲਰੇਡੀ ਸਿਰੇ ਚੜਿਆ ਵੀ ਗੱਲ ਕਰੀ, ਜਿੱਥੇ ਚਾਰ ਮਹੀਨੇ ਉੱਥੇ ਥੋੜਾ ਚਿਰ ਹੋ, ਦੇਖੋ ਇਹ 101% ਹੋਊਗਾ ਜੀ, ਸਾਰੇ ਮਸਲੇ ਹੱਲ ਕਰਾਂਗੇ। ਕੋਈ ਇਤਰਾਜ਼ ਕਿਸੇ ਦਾ ਨਹੀਂ ਹੈ, ਵਿਰੋਧੀ ਪਾਰਟੀਆਂ ਪਹਿਲਾਂ ਤੋਂ ਹੀ ਆਪਣਾ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ ਨੇ, ਔਰ ਸਾਡਾ ਦੇਸ਼ ਇੱਕ ਹੈ, ਨੈਸ਼ਨਲ ਪਾਰਟੀ ਹੈ, ਪਾਰਟੀ ਦਾ ਫੈਸਲਾ ਬਿਲਕੁਲ ਦਰੁਸਤ ਹੈ। ਮੈਂ ਉਹਨਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ। ਅੱਜ ਗਵਰਨਰ ਸਾਹਿਬ ਦੇ ਭਾਸ਼ਣ ਦੇ ਵਿੱਚ ਜਿਹੜੇ ਅਸੀਂ ਪਾਰਟੀ ਨੇ ਪੰਜਾਬ ਦੇ ਨਾਲ ਗਰੰਟੀਆਂ ਕੀਤੀਆਂ ਕਿ ਪੰਜਾਬ ਦੇ ਜਿਹੜੇ ਡੂੰਘੇ ਹੁੰਦੇ ਪਾਣੀ ਉਹਨਾਂ ਦੀ ਗੱਲ ਹੈ, ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਹੈ, ਔਰ ਜਿਹੜੇ 1000 ਰੁਪਇਆ 18 ਸਾਲ ਤੋਂ ਉੱਪਰ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਦੇਣ ਦੀ ਗੱਲ ਹੈ, ਪੰਜਾਬ ਦੇ ਵਿੱਚ ਲੋਅ ਐਂਡ ਆਰਡਰ ਨੂੰ ਬਣਾ ਕੇ ਕਾਇਮ ਰੱਖਣ ਦੀ ਗੱਲ ਹੈ, ਔਰ ਇਹਦੇ ਨਾਲ ਜਿਹੜੀ ਬੇਰੁਜ਼ਗਾਰੀ ਹੈ, ਜਿਹੜੇ ਪੰਜਾਬ ਦੇ ਵਿੱਚ ਬੱਚੇ ਬੇਰੁਜ਼ਗਾਰੀ ਦੇ ਕਾਰਨ ਨਸ਼ੇ ਵੱਲ ਜਾ ਰਹੇ ਸੀ, ਉਸ ਬੇਰੁਜ਼ਗਾਰੀ ਨੂੰ ਦੂਰ ਕਰਨ ਦੀ ਗੱਲ ਹੈ, ਨੌਕਰੀਆਂ ਦੀ ਗੱਲ ਹੈ, ਪੰਜਾਬ ਨੂੰ ਮੁੜ ਕੇ ਫਿਰ ਤੋਂ ਹਰਾ ਭਰਾ ਬਣਾਉਣ ਦੀ, ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਹੈ ਉਹ ਗਵਰਨਰ ਸਾਹਿਬ ਦੇ ਐਡਰੈਸ ਵਿੱਚ ਕੀਤੀ ਗਈ ਹੈ। ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰੀ ਆ, ਨੌਜਵਾਨ ਆਏ ਖੜੇ ਨੇ ਇੱਥੇ, ਬਾਹਰ ਹੀ ਖੜੇ ਨੇ ਵਿਧਾਨ ਸਭਾ ਦੇ, ਅੱਜ ਹੀ ਆਏ ਨੇ, ਕਹਿੰਦੇ ਕਿ ਸਾਡੀ ਸੁਣੀ ਨਹੀਂ ਜਾ ਰਹੀ। ਤੁਹਾਨੂੰ ਵੀ ਪਤਾ ਹੈ ਜਦੋਂ ਕੋਈ ਵੀ ਕੰਮ ਹੁੰਦਾ ਉਹਨੂੰ ਥੋੜ੍ਹਾ ਸਮਾਂ ਜ਼ਰੂਰ ਚਾਹੀਦਾ, ਹਾਲੇ ਤਾਂ ਸਿਰਫ ਮੁੱਖ ਮੰਤਰੀ ਸਾਹਿਬ ਨੇ ਸਹੁੰ ਚੁੱਕੀ ਹੈ, ਉਸ ਤੋਂ ਬਾਅਦ MLA ਸਾਹਿਬਾਨ ਦਾ ਸਹੁੰ ਚੱਕ ਸਮਾਗਮ ਸੀ, ਉਸ ਤੋਂ ਬਾਅਦ ਮੰਤਰੀ ਸਾਹਿਬਾਨ ਨੇ ਸਹੁੰ ਚੁੱਕੀ ਹੈ, ਅੱਜ ਸਪੀਕਰ ਦੀ ਚੋਣ ਹੋਈ ਹੈ। ਤੁਹਾਨੂੰ ਥੋੜ੍ਹਾ ਸਮਾਂ ਜ਼ਰੂਰ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਤੋਂ ਇੱਕ ਮੌਕਾ ਮੰਗਿਆ ਸੀ, ਲੋਕਾਂ ਨੇ 92 ਸੀਟਾਂ ਦੇ ਕੇ ਇਤਿਹਾਸ ਰਚਿਆ, ਸਾਨੂੰ ਮੌਕਾ ਦਿੱਤਾ, ਅਸੀਂ ਜਿੰਨੇ ਵੀ ਭਾਵੇਂ ਜਿਵੇਂ ਆਸ਼ਾ ਵਰਕਰ ਆਂਗਣਵਾੜੀ ਵਰਕਰ ਸੀਗੇ ਉਹਨਾਂ ਦੀ ਤਨਖਾਹ ਦੁੱਗਣੀ ਕਰਨ ਦੀ ਗੱਲ ਜਿਹੜੀ ਗਵਰਨਰ ਐਡਰੈਸ ਵਿੱਚ ਹੋਈ ਹੈ, ਬਾਕੀ ਹੋਰ ਜਿੰਨੀਆਂ ਵੀ ਗੱਲਾਂ ਹੈ ਸਾਨੂੰ ਥੋੜ੍ਹਾ ਸਮਾਂ ਦਿੱਤਾ ਜਾਵੇ, ਅਸੀਂ ਜ਼ਰੂਰ ਲੋਕਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਖਰੇ ਉਤਰਾਂਗੇ। ਬੜੀ ਮਿਹਨਤ ਨਾਲ ਕੰਮ ਕਰਦੇ ਰਹੇ ਹੋ, ਦੂਜੀ ਵਾਰ ਵਿਧਾਇਕ ਤੁਸੀਂ ਵੀ ਬਣੇ ਹੋ, ਇੱਕ ਬੜਾ ਇਤਰਾਜ਼ ਹੈਗਾ, ਕਹਿੰਦੇ ਕਿ ਜਿਹੜੇ ਦੂਜੀ ਵਾਰ ਵਿਧਾਇਕ ਬਣੇ ਉਹਨਾਂ ਦੀ ਦਰਕਿਨਾਰੀ ਹੋਈ ਹੈ। ਅਮਨ ਅਰੋੜਾ ਦੀ ਗੱਲ ਕਰ ਲਈਏ, ਤੁਹਾਡੀ ਗੱਲ ਕਰ ਲਈਏ, ਬੀਬੀ ਬਲਜਿੰਦਰ ਕੌਰ ਦੀ ਗੱਲ ਕਰ ਲਈਏ, ਸਰਬਜੀਤ ਕੌਰ ਮਾਣੂਕੇ ਦੀ ਗੱਲ ਕਰ ਲਈਏ, ਇਹ ਜਿਹੜਾ ਇਤਰਾਜ਼ ਹੈਗਾ ਮੰਤਰੀ ਨਹੀਂ ਬਣਾਇਆ ਗਿਆ, ਤੁਹਾਡੇ ਕੋਲ ਵੀ ਇਤਰਾਜ਼ ਹੈਗਾ ਜਾਂ ਫਿਰ ਤੁਹਾਨੂੰ ਸੰਤੁਸ਼ਟੀ ਹੈ ਜਿਹੜੇ 10 ਬੰਦੇ ਚੁਣੇ ਗਏ? ਕੌਣ ਇਤਰਾਜ਼ ਕੌਣ ਕਰ ਰਿਹਾ, ਕਿਸੇ ਦਾ ਕੋਈ ਇਤਰਾਜ਼ ਨਹੀਂ ਹੈ। ਖਟਖਟ ਕਲਾਂ ਦੀ ਉਹ ਧਰਤੀ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਜਨਮ ਲਿਆ, ਉਸ ਧਰਤੀ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਬਣਨ ਦੀ ਜਿਹੜੀ ਸਹੁੰ ਚੁੱਕੀ ਹੈ, ਉਹਨਾਂ ਦੇ ਸਹੁੰ ਚੁੱਕਣ ਦੇ ਨਾਲ ਇਕੱਲੇ ਉਹ ਮੁੱਖ ਮੰਤਰੀ ਨਹੀਂ ਬਣੇ, ਤੁਸੀਂ ਮੰਤਰੀ ਦੀ ਗੱਲ ਕਰਦੇ ਹੋ, ਅੱਜ ਪੰਜਾਬ ਦੇ 3 ਕਰੋੜ ਲੋਕ ਜਿਹੜੇ ਆ ਉਹ ਮੁੱਖ ਮੰਤਰੀ ਬਣ ਚੁੱਕੇ ਆ, ਔਰ ਜੈ ਸਿੰਘ ਰੌੜੀ ਜਿਹੜਾ ਕਦੇ ਕਿਸੇ ਪਿੰਡ ਦਾ ਪੰਚਾਇਤ ਮੈਂਬਰ ਵੀ ਨਹੀਂ ਰਿਹਾ, ਪਾਰਟੀ ਨੇ ਉਹਨੂੰ ਦੂਜੀ ਵਾਰ ਟਿਕਟ ਦੇ ਕੇ ਗੜਸ਼ੰਕਰ ਤੋਂ ਜਿਹੜਾ ਪਿਆਰ ਦਿੱਤਾ, ਔਰ ਉੱਥੇ ਦੇ ਲੋਕਾਂ ਨੇ ਮੈਨੂੰ ਜਿੱਥੇ ਬਾਬਾ ਸਾਹਿਬ ਅੰਬੇਦਕਰ ਨੇ ਉਂਗਲ ਕੀਤੀ ਹੋਈ ਕਿ ਇਸ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਲੇਖ ਹੋਣੇ ਆ, ਉੱਥੋਂ ਦਾ ਮੈਂਬਰ ਬਣਨਾ ਮੈਂ ਸਮਝਦਾ ਕਿ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਪਾਰਟੀ ਜਿੱਥੇ ਜੋ ਵੀ ਡਿਊਟੀ ਲਾਵੇਗੀ ਹਮੇਸ਼ਾ ਪਾਰਟੀ ਦੇ ਨਾਲ ਆ, ਪਾਰਟੀ ਦੇ ਸਪੈਕਸ ਦਾ ਆਪਾਂ ਸਵਾਗਤ ਕਰਦੇ ਹਾਂ। 10 ਮੰਤਰੀਆਂ ਦੇ ਵਿੱਚੋਂ 8 ਮੰਤਰੀ ਕਰੋੜਪਤੀ ਨੇ, ਆਮ ਲੋਕਾਂ ਦੀ ਗੱਲ ਕਰਦੇ ਨਹੀਂ ਆਮ ਆਦਮੀ ਪਾਰਟੀ, ਤੇ ਜਿਹੜੇ ਹੁਣ ਰਾਜ ਸਭਾ ਦੇ ਵਿੱਚ ਮੈਂਬਰ ਚੁਣੇ ਗਏ ਕਹਿੰਦੇ ਉਹ ਕਰੋੜਪਤੀ ਨਹੀਂ ਅਰਬਪਤੀ ਨੇ ਉਹ। ਮੇਰੀ ਬੇਨਤੀ ਸੁਣ ਲਓ, ਮੈਨੂੰ ਵੀ ਕਹਿੰਦੇ ਕਰੋੜਪਤੀ ਆ, ਮੇਰਾ ਬਾਬਾ ਜਿਹੜਾ ਮੈਨੂੰ ਜ਼ਮੀਨ ਮੇਰੀ ਦੇ ਗਿਆ, ਮੈਂ ਹੁਣ ਵੇਚ ਕੇ ਲੋਕਾਂ ਨੂੰ ਦਾਨ ਕਰਦੇ ਹਾਂ। ਕਹਿਣ ਦਾ ਭਾਵ ਜੇਕਰ ਅਮੀਰ ਹੋਣਾ ਮਾੜੀ ਗੱਲ ਨਹੀਂ, ਪਰ ਲੋਕਾਂ ਦਾ ਖੂਨ ਚੂਸ ਕੇ ਅਮੀਰ ਹੋਣਾ ਮਾੜੀ ਗੱਲ ਹੈ, ਔਰ ਅੱਜ ਤੱਕ ਜਿਨ੍ਹਾਂ ਨੇ ਲੋਕਾਂ ਦਾ ਖੂਨ ਚੂਸਿਆ, 1 ਬੱਸ ਤੋਂ 4000 ਬੱਸ ਕੀਤੀ ਹੈ, ਉਹਨਾਂ ਦਾ ਲੋਕਾਂ ਨੇ ਹਿਸਾਬ ਕੀਤਾ, ਔਰ ਉਹਨਾਂ ਲੋਕਾਂ ਦੀ ਅਸੀਂ ਗੱਲ ਕਰਨੀ ਹੈ, ਕਿਉਂਕਿ ਰੌੜੀ ਕੋਈ ਮੰਤਰੀ ਬਣ ਲਈ ਨਹੀਂ, ਜਾਂ ਗਨਮੈਨ ਲੈਣ ਲਈ, ਜਾਂ ਕੋਠੀ ਲੈਣ ਲਈ MLA ਪਾਰਟੀ 'ਚ ਨਹੀਂ ਸ਼ਾਮਿਲ ਹੋਇਆ, ਅਸੀਂ ਤਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਲੋਕਾਂ ਨੇ ਬਿਨਾਂ ਪੈਸੇ ਲਏ ਹੋਏ, ਬਿਨਾਂ ਸ਼ਰਾਬ ਪੀਤੇ ਆਪਣੀਆਂ ਅੱਡੀਆਂ 'ਤੇ ਗੱਡੀਆਂ ਘਸਾਈਆਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚੋਂ 92 ਸੀਟਾਂ ਦੇ ਕੇ ਜਿਹੜਾ ਨਵਾਜ਼ਿਆ, ਉਹਨਾਂ ਲੋਕਾਂ ਦੀ ਗੱਲ ਕਰਨੀ ਹੈ। ਜੇਕਰ ਕੋਈ ਮੇਰੇ ਵਰਗਾ ਬੰਦਾ ਅੱਜ ਪਾਰਟੀ ਨਾਲ ਨਾਰਾਜ਼ ਹੋਵੇ ਜਾਂ ਹੋਰ ਗੱਲਾਂ ਕਰੇ, ਤਾਂ ਲੋਕ ਉਹਨੂੰ ਕਦੀ ਮਾਫ਼ ਨਹੀਂ ਕਰਨਗੇ, ਕਿਉਂਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਜੇਕਰ ਅਹੁਦਿਆਂ ਨੂੰ ਚੁਣਨਾ ਹੁੰਦਾ, MLA ਮੰਤਰੀ ਬਣਾਉਣ ਨੂੰ ਕਿਸੇ ਨੂੰ ਚੁਣਨਾ ਹੁੰਦਾ, ਤਾਂ ਪਹਿਲਾਂ ਉਹਨਾਂ ਕੋਲ ਬਹੁਤ ਲੋਕ ਸਨ। ਧੰਨਵਾਦ। ਦੇਖੋ, ਸਾਡਾ ਜਿਹੜਾ ਅੱਜ ਐਡਰੈਸ ਹੋਇਆ ਗਵਰਨਰ ਦਾ, ਸਾਡੀ ਸਰਕਾਰ ਵੱਲੋਂ ਹੋਇਆ, ਉਹ ਆਲਰੇਡੀ ਅਸੀਂ ਲੋਕਾਂ ਨੂੰ ਜੋ ਅਸੀਂ ਵਾਅਦੇ ਕੀਤੇ ਸੀਗੇ, ਜੋ ਅਸੀਂ ਗਰੰਟੀਆਂ ਦਿੱਤੀਆਂ ਸੀਗੀਆਂ, ਗਰੰਟੀਆਂ ਸਾਰੀਆਂ ਉਹ ਅਸੀਂ ਆਪਣੇ ਗਵਰਨਰ ਐਡਰੈਸ ਵਿੱਚ ਦਿੱਤੀਆਂ ਨੇ। ਲਗਭਗ ਉਸ ਕੰਮ ਨੂੰ ਪੂਰਾ ਕਰਨ ਵਾਸਤੇ ਅਸੀਂ ਸਿਰ ਤੋੜ ਯਤਨ ਕਰਾਂਗੇ। ਬਹੁਤ ਵੱਡਾ ਮੈਂਡੇਟ 92 MLA ਦਿੱਤਾ ਹੋਇਆ, ਕਿ ਛੋਟਾ ਮੋਟਾ ਨਹੀਂ,
ਜਿੱਡਾ ਵੱਡਾ ਮੈਂਡੇਟ ਦਿੱਤਾ ਹੈ ਉਹਨਾਂ ਵਿੱਚ ਸਾਡੀ ਜ਼ਿੰਮੇਵਾਰੀ ਵੱਧ ਰਹੀ ਜੀ। ਅਸੀਂ ਬਹੁਤ ਸਾਰੇ ਲੋਕਾਂ ਦੇ ਵਿੱਚ ਚਰਚਾ ਪੰਜਾਬ ਦੀ ਸਿਆਸਤ ਦੇ ਵਿੱਚ ਚਰਚਾ ਚੱਲ ਰਹੀ ਹੈ, ਕਹਿੰਦੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਕੰਮ ਕੀਤਾ ਪਰ ਉਸ ਹਿਸਾਬ ਦੇ ਨਾਲ ਮੰਤਰੀਸ਼ਿਪ ਦੀ ਕੁਰਸੀ ਨਹੀਂ ਮਿਲੀ ਹੈਗੀ। ਦੇਖੋ ਮੈਂ ਪਹਿਲਾਂ ਵੀ ਜਿੰਨੀਆਂ ਬੈਠਸ ਮਿਲੀਆਂ ਨੇ ਉਹ ਬੈਠਸ ਵਿੱਚ ਅਸੀਂ ਮੈਂ ਕਹਿੰਦਾ ਰਿਹਾ ਆਮ ਤੌਰ 'ਤੇ ਵੀ ਜਿਹੜਾ ਮੰਤਰੀ ਪ੍ਰਸਿੱਧ ਹੈ ਉਹ ਪ੍ਰੈਰੋਗੇਟਿਵ ਹੈ ਸੀਐਮ ਸਾਹਿਬ ਦਾ। ਸੀਐਮ ਸਾਹਿਬ ਜਿਸ ਨੂੰ ਵੀ ਚਾਹੁਣ ਆਪਣੇ ਮੰਤਰੀ ਮੰਡਲ 'ਚ ਸ਼ਾਮਿਲ ਕਰ ਸਕਦੇ ਨੇ ਜਿਹਨਾਂ ਦੀ ਉਹ ਹੈ, ਕਿਉਂਕਿ ਪੰਜਾਬ ਨੂੰ ਅਸੀਂ ਅੰਗਲਾ ਪੰਜਾਬ ਬਣਾਉਣਾ ਹੈ। ਅਸੀਂ ਹਰੇਕ ਵੱਖ ਵੱਖ ਮਾਲਵੇ 'ਚੋਂ ਦੁਆਬੇ 'ਚੋਂ ਮਾਝੇ 'ਚੋਂ ਬੰਦੇ ਲੈਣੇ ਆ, ਇਸ ਕਰਕੇ ਸਾਰੇ 92 ਬੰਦਾ ਐਮ ਐਲ ਏ ਮਤਲਬ ਮਿਨਿਸਟਰ ਨਹੀਂ ਬਣ ਸਕਦੇ ਨਾ। ਸੋ ਜਿਹਨਾਂ ਨੇ ਬਣਾਇਆ ਬਿਲਕੁਲ ਜੀ ਸਾਡਾ ਨਹੀਂ ਕੋਈ ਪੰਜਾਬ ਨਹੀਂ ਜੀ ਬਾਹਰਲੇ ਬੰਦੇ ਬਣਾਏ ਅਸੀਂ ਨਹੀਂ ਮੈਂ ਦੱਸਦਾ ਤੁਹਾਨੂੰ ਗੱਲ, ਰੰਗਲਾ ਪੰਜਾਬ ਬਣਾਉਣ ਵਾਸਤੇ ਜਿਹੜੀ ਟੀਮ ਅਸੀਂ 92 ਬੰਦੇ ਸਿਲੈਕਟ ਕੀਤੀ ਹੈ ਉਹਨਾਂ ਬੰਦਿਆਂ ਦਾ ਦੁਰਗੇ ਆਪਣਾ ਸੰਦੀਪ ਪਾਠਕ ਜੀ ਦਾ ਰਾਗ ਜਿਹੜੇ ਦਾ ਸਿਰ ਤੋੜ ਯਤਨ ਕੀਤਾ ਦਿਨ ਰਾਤ ਦਾ, ਉਹਨਾਂ ਦਾ ਬਹੁਤ ਵੱਡਾ ਇਹ ਜ਼ਰੂਰੀ ਨਹੀਂ ਹੁੰਦਾ ਜੀ, ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸਰਕਾਰ ਬਣਾਉਣ 'ਤੇ ਉਹਨਾਂ ਦਾ ਐਡਾ ਵੱਡਾ ਯੋਗਦਾਨ ਹੈ ਕਿ ਉਹਨਾਂ ਨੇ ਮਤਲਬ ਦਿਨ ਰਾਤ ਕੀਤੀ ਸਾਡੇ ਵੱਧ ਮਿਹਨਤ ਕੀਤੀ ਉਹਨਾਂ ਨੇ। ਸੋ ਜਿਨ੍ਹਾਂ ਨੇ ਮਿੱਤਰਾਂ ਨੇ ਬਿਲਕੁਲ ਜੀ ਜੋ ਅਸੀਂ ਰਾਜ ਸਭਾ ਦੇ ਵਿੱਚ ਤੁਸੀਂ ਇਹ ਸੰਵਿਧਾਨ ਪੜ੍ਹ ਲਓ ਉਹ 'ਚ ਕੋਈ ਸਮਾਜ ਸੇਵੀ ਕੋਈ ਚੰਗਾ ਵਪਾਰੀ ਕੋਈ ਚੰਗਾ ਮਤਲਬ ਜਿਹੜਾ ਹੈਗਾ ਲੈਣਾ ਹੁੰਦਾ, ਜਿਹੜੇ ਅਸੀਂ ਪੋਲੀਟੀਕਲ ਬੰਦੇ ਹਾਂ ਅਸੀਂ ਲੋਕ ਵਿਧਾਨ ਸਭਾ 'ਚ ਆ ਚੁੱਕੇ ਹਾਂ ਅਸੀਂ ਕੋਈ ਜੀ ਗੱਲ ਨਹੀਂ, ਉਹ ਸਾਡੀ ਪਾਰਟੀ ਦੀ ਇੱਕ ਨੀਤੀ ਦੇ ਮੁਤਾਬਕ ਅਸੀਂ 3 ਬੰਦੇ ਪੰਜਾਬ ਦੇ ਨੇ, ਦੋਨੇ ਬੰਦਿਆਂ ਦਾ ਰਾਗ ਜਿਹੜਾ ਦਾ ਬਹੁਤ ਵੱਡਾ ਯੋਗਦਾਨ। ਪੰਜਾਬ ਦੇ ਪਾਣੀਆਂ ਦਾ ਮਸਲਾ ਬੜਾ ਅਹਿਮ ਰਿਹਾ, ਜਿਹਦੇ ਹੀ ਤੁਹਾਡੀ ਸਰਕਾਰ ਬਣੀ ਹੈ ਮੁੱਖ ਮੰਤਰੀ ਨੇ ਸਹੁੰ ਚੁੱਕੀ ਹੈ, ਮਨੋਹਰ ਲਾਲ ਖੱਟਰ ਨੇ ਸਾਫ਼ ਤੌਰ 'ਤੇ ਕਹਿ ਤਾਂ ਕਹਿੰਦੇ ਦਿੱਲੀ 'ਚ ਵੀ ਤੁਹਾਡੀ ਸਰਕਾਰ ਪੰਜਾਬ 'ਚ ਵੀ ਤੁਹਾਡੀ ਸਰਕਾਰ, ਅਸੀਂ ਤਾਂ ਪਾਣੀ ਪੰਜਾਬ ਤੋਂ ਲੈ ਕੇ ਦਿੱਲੀ ਨੂੰ ਦੇਣਾ ਹੈਗਾ। ਨਹੀਂ ਜੀ ਕੋਈ ਪੰਜਾਬ ਪਾਣੀਆਂ ਦਾ ਇੱਕ ਵੀ ਤਿੱਪ ਪੰਜਾਬ ਦਾ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ, ਕਲੀਅਰ ਹੈ, ਅਸੀਂ ਕਲੀਅਰ ਕਹਿੰਦੇ ਵੀ ਇੱਕ ਵੀ ਤਿੱਪ ਪੰਜਾਬ ਦਾ ਪਾਣੀ। ਔਰ ਅਕਾਲੀ ਸਰਕਾਰ ਵੇਲੇ ਜਿਹੜੀ ਨਹਿਰ ਜਾ ਰਹੀ ਹੈ ਦਿੱਲੀ ਜਾ ਰਹੀ ਸੀ ਉਹਦਾ ਉੱਚੇ ਕਰਕੇ ਨਾ ਉਹਨਾਂ ਨੇ 2-2 ਫੁੱਟ ਉੱਚਾ ਕਰਕੇ ਸਗੋਂ ਪਾਣੀ ਦਿੱਤਾ ਹੈ, ਵਾਧੂ ਦਿੱਤਾ, ਅਸੀਂ ਉਹ ਵੀ ਰੋਕਾਂਗੇ। ਅਸੀਂ ਪੰਜਾਬ ਦੇ ਕਿਸਾਨ ਨੂੰ ਪਾਣੀ ਦੇਣਾ ਯਾਰ, ਪੰਜਾਬ ਦੇ ਕਿਸਾਨ ਤਾਂ ਭੁੱਖੇ ਮਰੀ ਜਾਂਦੇ ਨੇ, ਪੰਜਾਬ ਦੇ ਲੋਕ ਭੁੱਖੇ ਮਰੀ ਪਿਆਸੇ ਮਰੀ ਜਾਂਦੇ ਨੇ। ਪੈਂਡਿੰਗ ਪਿਆ ਤੁਹਾਡੇ ਵੀ ਧਿਆਨ 'ਚ ਹੈਗਾ ਕਿ ਪਾਣੀ ਦੇ ਮਸਲੇ 'ਤੇ ਪਾਣੀ ਤੋਂ ਪੰਜਾਬ 'ਚੋਂ ਪਾਣੀ ਕਿੰਨਾ ਹੈਗਾ ਉਹਦਾ ਆਡਿਟ ਹੀ ਨਹੀਂ ਹੋ ਰਿਹਾ, ਕਰਵਾਓ। ਬਿਲਕੁਲ ਜੀ ਸਭ ਕਰਾ, ਇਹੀ ਤਾਂ ਫਰਕ ਹੈ ਉਹਨਾਂ ਪਾਰਟੀਆਂ ਦੇ, ਸਾਨੂੰ ਇਹੀ ਫਰਕ ਹੈ, ਬਿਲਕੁਲ ਆਡਿਟ ਕਰਾਵਾਂਗੇ ਅਸੀਂ ਵਾਟਰ। ਦੇਖੋ 5 ਸਾਲ ਦੇ ਵਿੱਚ ਕਾਂਗਰਸ ਨੇ ਕੋਈ ਵਾਟਰ ਪਾਲਿਸੀ ਜਾਰੀ ਨਹੀਂ ਕੀਤੀ ਸੀ, ਕੋਈ ਉਹਨਾਂ ਦੀ ਨੀਤੀ ਨਹੀਂ ਸੀ, ਕੋਈ ਐਗਰੀਕਲਚਰ ਨੀਤੀ ਨਹੀਂ ਸੀ, ਕੋਈ ਵੀ ਨੀਤੀ ਜਾਰੀ ਨਹੀਂ ਕੀਤੀ, ਸਿਰਫ ਇੱਕੋ ਨੀਤੀ ਸੀ ਵੀ ਅਸੀਂ ਪੈਸੇ ਲੋਕਾਂ ਦਾ ਢਿੱਡ ਕਿਵੇਂ ਆਪਦਾ ਢਿੱਡ ਕਿਵੇਂ ਭਰਨਾ, ਲੋਕਾਂ ਢਿੱਡ ਕਿਵੇਂ ਖਾਲੀ ਕਰਨਾ, ਉਹ ਉਸ 'ਚੋਂ ਕਾਮਯਾਬ ਰਹੇ ਨੇ। ਪਰੰਤੂ ਲੋਕਾਂ ਨੇ ਉਹਨਾਂ ਦੇ ਢਿੱਡ ਖਾਲੀ, ਲੋਕਾਂ ਦੇ ਹੈਗੇ ਸੀ ਤਾਂ ਉਹਨੇ ਸੰਦੂਕੜੀਆਂ ਖਾਲੀ ਕਰਤੀਆਂ ਸੀ ਉਹਨਾਂ ਦੀਆਂ। ਸੋ ਇਸ ਕਰਕੇ ਅਸੀਂ ਨੌਕਰੀਆਂ ਦੀ ਗੱਲ ਕਰ ਦਿੱਤੀ ਹੈ, ਜਿਹੜੇ ਮੁਲਾਜ਼ਮ ਧਰਨਿਆਂ ਦੇ ਬੈਠੇ ਸੀ ਉਹਨਾਂ ਦਾ ਕੀ ਬਣੂਗਾ ਜੀ? ਸਰ ਦੇਖੋ ਮੁਲਾਜ਼ਮ ਧਰਨਿਆਂ ਦੇ ਮੁਲਾਜ਼ਮ ਹੈਗੇ ਨੇ, ਉਹਨਾਂ ਦੀਆਂ ਵਕੈਸੀਆਂ ਜਾਂ ਜੋ ਕੋਈ ਸਬਜੂਡਿਸ ਮਸਲਾ ਹੈਗਾ ਉਸ ਨੂੰ ਅਸੀਂ ਵਿਚਾਰਾਂਗੇ। ਬਿਲਕੁਲ ਅਸੀਂ ਉਹਨਾਂ ਨੂੰ ਬਕੇਡ ਕਰਾ ਕੇ, ਉਹਨਾਂ ਸਟੇ ਬਕੇਡ ਕਰਾ ਕੇ, ਉਹਦਾ ਨੌਕਰੀ ਆਲਰੇਡੀ ਹੈਗੀਆਂ ਨੇ, ਉਹਨਾਂ ਨੂੰ ਪੱਕਾ ਕਰਨ ਦੀ ਅੱਡ ਮਸਲਾ, ਇਹਦਾ ਨਵੇਂ ਬੰਦਾਂ ਦਾ ਮਸਲਾ ਹੈ। 5 ਸਾਲ ਹੋ ਗਏ ਜਾਂਦੇ ਕੋਈ ਸਰਕਾਰ ਹੈ ਵੀ 4.5 ਸਾਲ ਤੁਸੀਂ ਪੁੱਛੋ ਨਾ ਲੋਕਾਂ ਨੂੰ ਅਤੇ 5ਵੇਂ ਸਾਲ ਤੁਸੀਂ ਨੌਕਰੀ ਕੱਢ ਦਿਓ, ਉਹਨਾਂ ਦੇ ਸਟੇ ਆ ਜੇ। ਐਡਾ ਬੁਰਾ ਹਾਲ ਜੇ ਕੀਤਾ ਸੀ ਨਾ ਲੋਕਾਂ ਦੇ ਬੇਰੁਜ਼ਗਾਰਾਂ ਦਾ, ਅੱਜ ਪੰਜਾਬ ਦੇ ਲੋਕਾਂ ਨੇ ਕਾਂਗਰਸ ਦਾ ਬੁਰਾ ਹਾਲ ਕਰਤਾ, 18 ਬੰਦੇ ਲਿਆ। ਸਰ ਪੈਂਡਿੰਗ ਵੈਕੈਂਸੀਜ਼ ਬਾਰੇ ਕੀ ਕਹਿਣਾ? ਸਭ ਆ ਜਾਣਗੇ ਜੀ, ਸਭ ਠੀਕ ਹੋ ਜਾਊਗਾ। ਸੰਜੇ ਗੁਪਤਾ, ਔਰ ਵਿਧਾਨ ਸਭਾ ਦੀ ਕਾਰਵਾਈ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ? ਸਵਾਲ ਉੱਠ ਰਹੇ ਆ ਬਹੁਤ ਸਾਰੇ, ਜਿਹੜੀ ਕਿ ਰਾਜ ਸਭਾ ਦੀ ਨਾਮਜ਼ਦਗੀ ਭਰੀ ਗਈ ਹੈ ਮੈਂਬਰਾਂ ਦੀ, ਕਿ ਗੈਰ ਪੰਜਾਬੀ ਨਹੀਂ ਹੋਣੇ ਚਾਹੀਦੇ। ਪਹਿਲੀ ਗੱਲ ਤਾਂ ਇਹ ਹੈ ਕਿ ਸਭ ਤੋਂ ਪਹਿਲਾਂ ਪੂਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ। ਅੱਜ ਵਿਧਾਨ ਸਭਾ ਦੇ ਅੰਦਰ ਗਵਰਨਰ ਸਾਹਿਬ ਨੇ ਜੋ ਐਡਰੈਸ ਕੀਤਾ ਉਹਦੇ ਅੰਦਰ ਜੋ ਵੀ ਉਹਨਾਂ ਨੇ ਪੜ੍ਹਿਆ ਤਕਰੀਬਨ 60 ਕਾਲਮ ਸੀਗੇ ਔਰ ਸਾਰੇ ਹੀ ਉਹ ਹੀ ਸੀਗੇ ਜੋ ਮੈਨੀਫੈਸਟੋ 'ਚ ਸੀਗੇ ਸਾਡੇ, ਔਰ ਜੋ ਪੰਜਾਬ ਦੀ ਪੰਜਾਬ ਵਾਸੀਆਂ ਦੀਆਂ ਡਿਮਾਂਡ ਸੀਗੀਆਂ, ਜੋ ਅਸੀਂ ਵਾਅਦੇ ਕਰਕੇ ਆਏ ਸੀਗੇ ਉਹ ਹੀ ਸਾਰਾ ਗਵਰਨਰ ਸਾਹਿਬ ਦੇ ਐਡਰੈਸ ਦੇ ਵਿੱਚ ਸੀਗਾ। ਮੇਰਾ ਬੜਾ ਮਨ ਖੁਸ਼ ਹੋਇਆ ਉਹ ਦੇਖ ਕੇ, ਪੜ੍ਹ ਕੇ ਇੱਕ ਬਹੁਤ ਜ਼ਬਰਦਸਤ ਜਿਹੜੀ ਸ਼ਕਤੀ ਬਲ ਮਿਲਿਆ ਵਿਧਾਨ ਸਭਾ ਦੇ ਅੰਦਰ ਬੈਠ ਕੇ, ਔਰ ਇਸ ਦੇ ਨਾਲ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਕਿਹਾ ਕਿ ਜੋ ਰਵਾਇਤੀ ਪਾਰਟੀਆਂ ਅੱਜ ਤੋਂ ਪਹਿਲੇ ਜਿਹੜੀ ਸ਼ਬਦਾਵਲੀ ਯੂਜ਼ ਕਰਦੀਆਂ ਰਹੀਆਂ ਜਾਂ ਜੋ ਡੈਕੋਰਮ ਇਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਪਹਿਲੇ ਜੋ ਹੁੰਦਾ ਰਿਹਾ ਉਹ ਬਿਲਕੁਲ ਨਹੀਂ ਹੋਏਗਾ। ਇੱਕ ਨਵਾਂ ਜਿਸ ਤਰ੍ਹਾਂ ਕਿ ਇਤਿਹਾਸ ਰਚਿਆ ਗਿਆ ਪੰਜਾਬ ਦੇ ਲੋਕਾਂ ਨੇ ਜਿਹੜਾ ਮੈਂਡੇਟ ਦਿੱਤਾ ਆਮ ਆਦਮੀ ਪਾਰਟੀ ਨੂੰ, ਉਸੇ ਚੀਜ਼ ਨੂੰ ਨਜ਼ਰ ਦੇ ਸਾਹਮਣੇ ਰੱਖਦਿਆਂ ਹੋਇਆਂ ਅਸੀਂ ਜਿਹੜਾ ਇੱਕ ਕੋਰਡੀਅਲ ਮਾਹੌਲ ਜਿਹੜਾ ਉਹ ਇਹਦੇ ਵਿੱਚ ਪੈਦਾ ਕਰਾਂਗੇ। ਇੱਕ ਇਤਿਹਾਸ ਵਿਧਾਨ ਸਭਾ ਦੇ ਅੰਦਰ ਵੀ ਨਵਾਂ ਰਚਿਆ ਜਾਊਗਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਜਿਹੜੀ ਲੋਕਾਂ ਦੀ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ, ਇੱਕ ਰੰਗਲਾ ਪੰਜਾਬ ਦੀ ਜਿਹੜੀ ਰਚਨਾ, ਜਿਹੜਾ ਸੁਪਨਾ
ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਲਿਆ ਸੀ ਉਸੇ ਸੁਪਨੇ ਨੂੰ ਸਿੱਧ ਕਰਦਿਆਂ ਹੋਇਆ ਉਹਨੂੰ ਸਾਕਾਰ ਕਰਦਿਆਂ ਹੋਇਆ ਜੋ ਵੀ ਅੱਜ ਕਾਰਵਾਈ ਹੋਈ ਵਿਧਾਨ ਸਭਾ ਦੇ ਅੰਦਰ ਉਹਦੇ ਵਾਸਤੇ ਅਸੀਂ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦੇ ਹਾਂ ਗਵਰਨਰ ਸਾਹਿਬ ਦਾ ਸਪੀਕਰ ਸਾਹਿਬ ਦਾ ਔਰ ਆਪਣੇ ਸੀਐਮ ਸਾਹਿਬ ਦਾ। ਇਹ ਡਾਕਟਰ ਸਾਹਿਬ ਵਿਧਾਨ ਸਭਾ ਦੇ ਅੰਦਰ ਦੀ ਕਾਰਵਾਈ ਦੀ ਗੱਲ ਤਾਂ ਤੁਸੀਂ ਕਰ ਲਈ ਪਰ ਬਾਹਰ ਜੋ ਤੁਹਾਡਾ ਵਿਰੋਧ ਹੋ ਰਿਹਾ ਉਸ ਬਾਰੇ ਕੀ ਖਿਆਲ ਹੈ? ਵਿਰੋਧ ਦੇਖੋ ਜੀ ਵਿਰੋਧੀਆਂ ਪਾਰਟੀਆਂ ਦਾ ਤਾਂ ਕੰਮ ਹੈ ਵਿਰੋਧ ਕਰਨਾ ਜਿਹੜੇ ਨਾਮ ਉਹ ਲੈ ਰਹੇ ਨੇ ਉਹਨਾਂ ਲੋਕਾਂ ਨੇ ਅਗਰ ਅੱਜ ਇੱਕ ਬਦਲਾਅ ਪੰਜਾਬ ਦੇ ਅੰਦਰ ਆਇਆ ਇੱਕ ਲੋਕਾਂ ਦੇ ਮਨ 'ਚ ਵੋਟ ਫਾਰ ਏ ਚੇਂਜ ਆਇਆ ਉਹ ਸਾਰੀ ਦੇਣ ਉਹਨਾਂ ਟੀਮ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਦੀ ਨੋਮੀਨੇਸ਼ਨ ਹੋਈ ਹੈ ਫੋਰ ਦਾ ਰਾਜ ਸਭਾ ਆਫ ਦਾ ਇੰਡੀਆ ਦੇ ਦੋ ਦੇਸ ਦੀਸ ਪੀਪਲ ਦੇ ਆਰ ਵੈਰੀ ਡੈਡੀਕੇਟਿਡ ਵੈਰੀ ਐਫੀਸ਼ੈਂਟ ਵੈਰੀ ਕੰਪੀਟੈਂਟ ਵੈਰੀ ਓਨੈਸਟ ਐਂਡ ਵੈਰੀ ਸਿੰਸੀਅਰ ਐਜ਼ ਫਾਰ ਐਜ਼ ਦੇਅਰ ਕ੍ਰੈਡੀਬਿਲਟੀ ਇਜ਼ ਕੰਸਰਨ ਦੇ ਆਰ ਵੈਰੀ ਓਨੈਸਟ ਵੈਰੀ ਸਿੰਸੀਅਰ ਐਂਡ ਦੇ ਰੀਅਲੀ ਵਾਂਟ ਦੈਟ ਅ ਨਿਊ ਪੰਜਾਬ ਅ ਰੰਗਲਾ ਪੰਜਾਬ ਸ਼ੁੱਡ ਬੀ ਰੀਅਸਟੈਬਲਿਸ਼ਡ। ਥੈਂਕ ਯੂ ਵੈਰੀ ਮੱਚ। ਨਹੀਂ ਉਹ ਬਾਹਰਲੇ ਨਹੀਂ ਹੈ ਜੀ ਮੈਂ ਦੇਖਦਾ ਰਿਹਾ ਉਹਨਾਂ ਨੂੰ ਕਿ ਉਹਨਾਂ ਨੇ ਜੋ ਕੰਮ ਕੀਤਾ ਪੰਜਾਬ ਲਈ ਉਹ ਬਹੁਤ ਡੈਡੀਕੇਸ਼ਨ ਨਾਲ ਡਿਵੋਸ਼ਨ ਦੇ ਨਾਲ ਕੀਤਾ ਅਸੀਂ ਉਹਨਾਂ ਨੂੰ ਬਾਹਰ ਦੇ ਨਹੀਂ ਸਮਝਦੇ ਉਹ ਪੰਜਾਬੀ ਹੀ ਹੈ ਔਰ ਨਵੇਂ ਪੰਜਾਬ ਦੀ ਰਚਨਾ ਲਈ ਰੰਗਲੇ ਪੰਜਾਬ ਦੀ ਰਚਨਾ ਲਈ ਇਹ ਸਾਰੇ MLA ਜਿਤਾਨ ਦੇ ਵਿੱਚ ਉਹਨਾਂ ਦਾ 100% ਨਹੀਂ 200% ਉਹਨਾਂ ਦੀ ਕੰਟਰੀਬਿਊਸ਼ਨ ਹੈ ਡੈਡੀਕੇਸ਼ਨ ਹੈ ਡਿਵੋਸ਼ਨ ਹੈ ਸੋ ਆਈ ਥਿੰਕ ਦੇ ਆਰ ਦਾ ਮੋਸਟ ਡਿਜ਼ਰਵਿੰਗ ਕੈਂਡੀਡੇਟਸ ਦੇ ਆਰ ਦਾ ਰੀਅਲ ਹੀਰੋਜ਼ ਆਫ ਦਾ ਪੰਜਾਬ। ਥੈਂਕ ਯੂ। ਇਹ ਨੌਜਵਾਨ ਖੜੇ ਨੇ ਜਾਂ ਅਧੂਰੀਆਂ ਭਰਤੀਆਂ ਨੇ ਜਿਹੜੀਆਂ ਕਿ ਉਹ ਕਹਿ ਰਹੇ ਨੇ ਕਿ ਸਾਡੀ ਸੁਣੀ ਨਹੀਂ ਜਾ ਰਹੀ ਹੈ ਇਹ ਨੌਜਵਾਨ ਇਹਨਾਂ ਦਾ ਆਏ ਨੇ ਦੇਖੋ ਜੀ ਇੱਥੇ ਖੜੇ ਨੇ ਬਿਲਕੁਲ ਇਹਨਾਂ ਦੀਆਂ ਜਿੰਨੀਆਂ ਵੀ ਡਿਮਾਂਡਸ ਹੈ ਉਹ ਜੋ ਅੱਜ ਗਵਰਨਰ ਸਾਹਿਬ ਨੇ ਐਡਰੈਸ ਦੇ ਵਿੱਚ ਬੋਲਿਆ ਉਹਦੇ ਵਿੱਚ ਇਹਨਾਂ ਦਾ ਵੀ ਸਾਰਾ ਕੁਛ ਹੈ ਇੱਕ ਇੱਕ ਪਹਿਲੂ ਨੂੰ ਜਿਹੜਾ ਟੱਚ ਕੀਤਾ ਗਿਆ ਚਾਹੇ ਉਹ ਨਸ਼ੇ ਦਾ ਚਾਹੇ ਉਹ ਅਨਇੰਪਲੋਇਮੈਂਟ ਦਾ ਚਾਹੇ ਉਹ ਅਡੋਕ ਜਿਹੜੇ ਟੀਚਰਸ ਨੇ ਜਾਂ ਅਡੋਕ ਇੰਪਲਾਈਜ਼ ਨੇ ਉਹਦੇ ਉੱਤੇ ਹੈ ਇੱਕ ਇੱਕ ਜਿਹੜਾ ਪਹਿਲੂ ਹੈ ਉਹਨੂੰ ਗਵਰਨਰ ਸਾਹਿਬ ਨੇ ਟੱਚ ਕੀਤਾ ਔਰ ਅਸੀਂ ਵਚਨਬੱਧ ਹਾਂ ਇਸ ਗੱਲ ਦੇ ਕਿ ਜਿੰਨੇ ਵੀ ਅਡੋਕ ਇੰਪਲਾਈਜ਼ ਨੇ ਪੰਜਾਬ ਦੇ ਇਹਨਾਂ ਨੂੰ ਬਹੁਤ ਜਲਦੀ ਜਿਹੜਾ ਪਰਮਾਨੈਂਟ ਕੀਤਾ ਜਾਊਗਾ। ਕਦੋਂ ਤੱਕ ਹੋ ਸਕਦਾ? ਜਲਦੀ ਵੈਰੀ ਵੈਰੀ ਸੂਨ ਵੈਰੀ ਸੂਨ ਵੈਰੀ ਸੂਨ। ਸਰ ਤੁਸੀਂ ਉਹ ਜਿਹੜਾ ਗਵਰਨਰ ਸਾਹਿਬ ਨੇ ਐਡਰੈਸ ਕੀਤਾ ਉਹਨਾਂ ਨੂੰ ਦੇਖੋ ਪੜ੍ਹੋ ਉਹਦੇ ਵਿੱਚ ਇੱਕ ਇੱਕ ਜੋ ਅਸੀਂ ਮੈਨੀਫੈਸਟੋ 'ਚ ਆਪਣਾ ਵਾਅਦਾ ਕੀਤਾ ਸੀਗਾ ਉਹ ਅਸੀਂ ਸਾਰਾ ਪੂਰਾ ਕਰਾਂਗੇ। ਸਭ ਕੁਛ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਕੋਆਪਰੇਸ਼ਨ ਹੋਰ ਕਰੋ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਤੁਹਾਨੂੰ ਵੀ ਬਹੁਤ ਮਿੱਠਾ ਫਲ ਮਿਲੂਗਾ। ਥੈਂਕ ਯੂ ਜਲਦੀ ਹੋ ਜਾਊਗਾ ਜਲਦੀ।